ਹੋਕ ਮਹੱਲਾ ਪਹਿਲਾ। ਕਿਉਂਕਿ ਕਾਜ਼ੀ ਦੇ ਪ੍ਰਤੀ ਚਾਰ ਸ਼ਬਦ ਮਹਾਰਾਜ ਨੇ ਉਚਾਰਨ ਕੀਤੇ ਸਨ, ਅੱਜ ਵੀ ਕਾਜ਼ੀ ਦੇ ਪ੍ਰਤੀ ਹੀ ਉਪਦੇਸ਼ ਕਰਦੇ ਨੇ। ਇੱਕ ਸੱਚਾ ਮੁਸਲਮਾਨ ਕੌਣ ਹੁੰਦਾ? ਸਤਿਗੁਰੂ ਮਹਾਰਾਜ ਨੇ ਸੰਸਾਰ ਨੂੰ ਉਪਦੇਸ਼ ਕੀਤਾ ਸਾਂਝਾ। ਗੁਰੂ ਸਾਹਿਬ ਨੇ ਜਿੱਥੇ ਸਿੱਖੀ ਨੂੰ ਕਾਇਮ ਕੀਤਾ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਉੱਥੇ ਬਿਨਾਂ ਕਿਸੇ ਵਿਤਕਰੇ ਦੇ, ਬਿਨਾਂ ਕਿਸੇ ਭੇਦਭਾਵ ਦੇ ਕੁਛ ਨਹੀਂ ਦੇਖਿਆ, ਨਾ ਜਾਤੀ ਨਾ ਪੰਥੀ ਨਾ ਕੋਈ ਕਿਸੇ ਦਾ ਧਰਮ। ਇੱਕ ਦੇਖਿਆ ਕਿ ਮਨੁੱਖ ਹੈ, ਉਹਦਾ ਭਲਾ ਕਰਨਾ। ਮਨੁੱਖ ਜਿਵੇਂ ਕਿਸੇ ਵੀ ਧਰਮ ਦਾ ਹੋਵੇ, ਜਿਵੇਂ ਕੋਈ ਵੱਡੀ ਹਸਤੀ ਸਾਰਿਆਂ ਲਈ ਸਾਂਝੀ ਹੁੰਦੀ ਹੈ, ਦੇਸ਼ ਦਾ ਉੱਚ ਅਹੁਦੇ ਦਾ ਮਾਲਕ, ਜਦੋਂ ਇੱਕ ਥਾਂ ਸਾਰੇ ਸਕੂਲਾਂ ਕਾਲਜਾਂ ਹੋਰ ਥਾਵਾਂ ਦੇ ਬੰਦੇ ਇਕੱਠੇ ਹੁੰਦੇ ਨੇ ਸਾਰੇ ਧਰਮਾਂ ਦੇ, ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਤੇ ਉੱਠ ਕੇ ਫਿਰ ਇੱਕ ਸਾਂਝਾ ਉਪਦੇਸ਼ ਕਰਦਾ। ਸੋ ਗੁਰੂ ਨਾਨਕ ਦੇਵ ਜੀ ਰੱਬ ਦਾ ਸੱਚਾ ਬੰਦਾ ਬਣਨ ਲਈ ਹਰ ਧਰਮ ਵਾਲੇ ਨੂੰ ਉਪਦੇਸ਼ ਕਰਦੇ ਜਾਂਦੇ ਨੇ। ਉਹ ਸੰਸਾਰ ਅੰਦਰ ਇੱਕ ਧਰਮ ਲਈ ਨਹੀਂ ਸੀ ਆਏ, ਉਹ ਤਾਂ ਸਾਰੀ ਸ੍ਰਿਸ਼ਟੀ ਨੂੰ ਹੀ ਸੰਭਾਲਣ ਵਾਸਤੇ, ਠੀਕ ਕਰਨ ਲਈ ਆਏ ਸੀ। ਸਾਰੀ ਦੁਨੀਆ ਦਾ ਭਲਾ ਗੁਰੂ ਨਾਨਕ ਦੇਵ ਜੀ ਨੇ ਕੀਤਾ, ਗੁਰੂ ਅੰਗਦ ਦੇਵ ਜੀ ਨੇ ਕੀਤਾ, ਦਸਾਂ ਸਰੂਪਾਂ ਨੇ। ਜ਼ੁਲਮ ਦੇ ਖਿਲਾਫ ਸਤਿਗੁਰੂ ਲੜੇ, ਗਰੀਬਾਂ ਅਤੇ ਮਜ਼ਲੂਮਾਂ ਦੀ ਰੱਖਿਆ ਕੀਤੀ ਸ਼ੁਰੂ ਤੋਂ ਲੈ ਕੇ। ਜੇ ਤੁਰਕਾਂ ਨੇ ਸੋ ਸੰਸਾਰ ਦੇ ਅੰਦਰ ਕਿਸੇ ਨੂੰ ਤੰਗ ਕੀਤਾ, ਕਿਉਂਕਿ ਰੱਬ ਦਾ ਬੰਦਾ ਜੋ ਸਹੀ ਅਰਥਾਂ 'ਚ ਕੋਈ ਵੀ ਹੋਵੇ ਕਿਸੇ ਵੀ ਧਰਮ ਦਾ, ਉਹ ਕਿਸੇ ਨੂੰ ਪਰੇਸ਼ਾਨ ਨਹੀਂ ਕਰਦਾ ਜੇ ਉਹ ਧਰਮੀ। ਪਰ ਜੇ ਉਹਦੇ ਅੰਦਰ ਪਖੰਡ ਹੈ, ਬਾਹਰੋਂ ਧਰਮ ਹੈ, ਦਿਖਾਵਾ ਹੈ, ਧਰਮ ਦੀ ਆੜ ਥੱਲੇ ਉਹ ਦੁਨੀਆ ਨੂੰ ਪਰੇਸ਼ਾਨ ਕਰਦਾ। ਸੋ ਸਾਡਾ ਸਿਧਾਂਤ ਬਹੁਤ ਉੱਚਾ ਹੈ, ਸਿੱਖ ਐਸਾ ਬਣਾਇਆ ਹੈ ਮਹਾਰਾਜ ਨੇ ਆਪਣੇ ਜੈਸਾ ਹੀ। ਜੈਸੇ ਸਤਿਗੁਰ ਸਾਡੇ, ਵੈਸੇ ਸਾਡੇ ਗੁਰੂ ਦੇ ਸਿੱਖ। ਜਦੋਂ ਕਿਤੇ ਵੀ ਮਨੁੱਖਤਾ ਨੂੰ ਦੁੱਖ ਹੁੰਦਾ, ਸਿੱਖ ਆਪਣਾ ਸਭ ਕੁਛ ਭੁੱਲ ਕੇ ਉੱਥੇ ਜਾ ਖੜਦਾ। ਲੋਕ ਹੈਰਾਨ ਹੁੰਦੇ ਨੇ ਵੀ ਇਹ ਤਾਂ ਸਾਡੇ ਧਰਮ ਦਾ ਨਹੀਂ, ਇਹ ਤਾਂ ਸਾਨੂੰ ਜਾਣਦਾ ਵੀ ਨਹੀਂ। ਪਰ ਮਨੁੱਖ ਮਨੁੱਖੀ ਭਾਈਚਾਰੇ ਨੂੰ ਜਾਣਦਾ, ਸਿੱਖ ਜਾਣਦਾ ਹੈ। ਚਾਹੋ ਉਹ ਸੁਨਾਮੀ ਲਹਿਰਾਂ ਆਈਆਂ, ਚਾਹੇ ਉਹ ਗੁਜਰਾਤ ਵਿੱਚ ਬਹੁਤ ਨੁਕਸਾਨ ਹੋਇਆ ਭੁਚਾਲ ਨਾਲ, ਚਾਹੇ ਉਹ ਪਾਕਿਸਤਾਨ ਦੇ ਵਿੱਚ ਭੁਚਾਲ ਵਿੱਚ ਸਾਰੇ ਦੇਸ਼ ਦੇ ਔਰ ਸਾਰੇ ਸੰਸਾਰ ਦੇ ਵਿੱਚ ਜਿੱਥੇ ਵੀ ਸਿੱਖ ਬੈਠੇ ਸੀ ਉੱਥੋਂ ਹੀ ਮਾਇਆ ਇਕੱਠੀ ਕਰਕੇ, ਉੱਥੇ ਹੁਣ ਧਰਮ ਦੀ ਗੱਲ ਨਹੀਂ ਸੀ, ਉੱਥੇ ਸੀ ਮਨੁੱਖਤਾ ਦੀ ਗੱਲ। ਅਸੀਂ ਮਨੁੱਖਤਾ ਦਾ ਭਲਾ ਕਰਨਾ ਹੈ। ਸਾਡੇ ਗੁਰੂ ਨਾਨਕ ਸਾਹਿਬ ਨੇ ਦੁਨੀਆਂ ਦਾ ਭਲਾ ਕੀਤਾ, ਦਸਾਂ ਸਰੂਪਾਂ ਨੇ ਉਸੇ ਚੀਜ਼ ਨੂੰ ਅੱਗੇ ਚਲਾਇਆ, ਗੁਰੂ ਗ੍ਰੰਥ ਸਾਹਿਬ ਉਸੇ ਚੀਜ਼ ਨੂੰ ਅੱਗੇ ਚਲਾ ਰਹੇ ਨੇ। ਸੋ ਦੁਨੀਆਂ ਅੰਦਰ ਸੰਸਾਰ ਭਰ 'ਚ ਬੈਠਾ ਕੋਈ ਵੀ ਸਿੱਖ ਇਹ ਗੱਲ ਨਾ ਸਮਝੇ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਹੀ ਨੇ। ਗੁਰੂ ਗ੍ਰੰਥ ਸਾਹਿਬ ਸਾਰੇ ਸੰਸਾਰ ਦੇ ਹਨ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਨਾਂ ਵਿਤਕਰੇ ਹਰ ਇੱਕ ਨੂੰ ਉਪਦੇਸ਼ ਕੀਤਾ ਹੈ। ਮਹਾਰਾਜ ਸਭ ਨੂੰ ਆਪਣਾ ਸਮਝਦੇ ਨੇ। ਸਤਿਗੁਰੂ ਲਈ ਉਹ ਆਪਣਾ ਹੈ ਜੋ ਧਾਰਮਿਕ ਤੌਰ 'ਤੇ ਸਹੀ ਅਰਥਾਂ ਵਿੱਚ ਇੱਕ ਦਿਆਨਤਦਾਰ, ਇਮਾਨਦਾਰ, ਸੋਝੀ ਵਾਲਾ ਬੰਦਾ, ਭਾਵੇਂ ਉਹ ਕਿਸੇ ਧਰਮ ਦਾ, ਚਾਹੇ ਉਹ ਮੀਆਂ ਮੀਰ ਜੀ ਹੋਏ ਨੇ, ਚਾਹੇ ਉਹ ਕੋਈ ਸ਼ੰਕਰਾਚਾਰੀਆ ਹੋਏ ਨੇ, ਚਾਹੇ ਉਹ ਪੀਰ ਬੁੱਧੂ ਸ਼ਾਹ ਹੋਏ ਨੇ ਸਢੌਰੇ ਵਾਲੇ, ਜਾਂ ਫਿਰ ਇਉਂ ਕਹਿ ਲਈਏ ਕਿ 15 ਭਗਤਾਂ ਵੱਲ ਹੀ ਨਿਗਾਹ ਮਾਰ ਲਈਏ। ਜੇ ਮਹਾਰਾਜ ਕਹਿੰਦੇ ਇਹ ਤਾਂ ਸਾਡੇ ਧਰਮ ਦੇ ਨਹੀਂ ਹਨ, ਫਰੀਦ ਜੀ ਕਬੀਰ ਜੀ ਦਾ ਹੋਰ ਧਰਮ ਹੈ, ਨਾਮਦੇਵ ਜੀ ਹੋਰ ਪਾਸਿਓਂ ਆਏ ਨੇ, 15 ਭਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਥਾਨ ਮਿਲਿਆ, ਉਹ 15 ਭਗਤ ਜੋ ਰਾਮ ਦਾ ਨਾਮ ਜਪਦੇ ਸੀ। ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਈਰਖਾ ਦਵੈਸ਼ ਤੋਂ ਰਹਿਤ, ਇਹ ਆਪ ਪਰਮੇਸ਼ਰ ਹੈ। ਪਰਮੇਸ਼ਰ ਜੀ ਤਾਂ ਸਾਰੀ ਦੁਨੀਆਂ ਨੂੰ ਪਿਆਰ ਕਰਦੇ ਨੇ, ਚਾਹੇ ਉਹ ਪੰਛੀ ਨੇ, ਚਾਹੇ ਉਹ ਦਰਖਤ ਨੇ, ਪਸ਼ੂ ਨੇ, ਜੀ ਜੰਤ ਸਭ ਤੇਰਾ ਖੇਲ।
ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ, ਪੁਰਖਾਂ ਬਿਰਖਾਂ ਤੀਰਥਾਂ ਤਤਾਂ ਮੇਘਾਂ ਖੇਤਾਂ ਦੀਪਾਂ ਲੋਹਾਂ ਮੰਡਲਾਂ ਖੰਡਾਂ ਵਰਪੰਡਾਂ ਅੰਡਜ ਜੇਰਜ ਉਤਪਜਾਂ ਖਾਣੀ ਸੇਤ ਜਾਂ ਸੋ ਮਿਤ ਜਾਣੈ ਨਾਨਕਾ ਸਰਾਂ ਮੇਰਾਂ ਜਨਤਾਂ ਨਾਨਕ ਜੰਤ ਉਪਾਏ ਕੈ ਸੰਭਾਲੇ ਸਭਨਾ ਜਿਨ ਕਰਤੈ ਕਰਨਾ ਕੀਆ ਚਿੰਤਾ ਭੇ ਕਰਨੀ ਤਾਂ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਤਿਸ ਜੋਹਾਰੀ ਸਵਸਥ ਤਿਸ ਦੀ ਬਾਣਾ ਪੱਗ ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤਗ। ਜੋ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ ਇਹ ਸਾਰਿਆਂ ਲਈ ਸਾਂਝਾ ਹੈ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਸਤਿਗੁਰ ਨੇ ਇੱਕ ਸੱਚਾ ਜਨੂ ਪਾਉਣਾ ਦੱਸਿਆ ਹੈ, ਇੱਕ ਮੁਸਲਮਾਨ ਨੂੰ ਸੱਚਾ ਉਪਦੇਸ਼ ਕੀਤਾ, ਇੱਕ ਗੁਰਸਿੱਖ ਨੂੰ ਉਪਦੇਸ਼ ਕੀਤਾ। ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠਰ ਨਾਮ ਤੇ ਆਵੈ। ਜਿਉਂ ਜਿਉਂ ਆਪਾਂ ਗੁਰਬਾਣੀ ਵਿੱਚ ਅੱਗੇ ਵਧਾਂਗੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਪਾਂ ਨੂੰ ਖੁਸ਼ਬੂ ਆਵੇਗੀ ਏਕਤਾ ਦੀ ਭਾਵਨਾ ਦੀ, ਮਾਨਸਿਕੀ ਜਾਤ ਸਭ ਇੱਕ ਹੈ ਪਹਿਚਾਣ ਬੋਲੀ। ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਈਰਖਾ ਨਹੀਂ ਕਰਨੀ। ਜੇ ਕੋਈ ਸਾਡੇ ਨਾਲ ਈਰਖਾ ਨਫ਼ਰਤ ਕਰਦਾ ਹੈ ਉਹਨੂੰ ਪਿਆਰ ਨਾਲ ਹੀ ਅਸੀਂ ਦੱਬ ਲੈਣਾ, ਸਮਝਾ ਲੈਣਾ, ਅਗਿਆਨਤਾ ਵਿੱਚੋਂ ਕੱਢ ਕੇ ਗਿਆਨ ਵਿੱਚ ਲੈ ਆਉਣਾ, ਗਰੀਬੀ ਗਦਾ ਹਮਾਰੀ ਨਿਮਰਤਾ ਨਾਲ ਹੀ ਜਿੱਤ ਲੈਣਾ। ਸੋ ਇਸ ਤਰ੍ਹਾਂ ਜੇ ਕੋਈ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਪਿਆਰਾ ਬਣ ਜਾਂਦਾ ਹੈ, ਮਨ ਜੀਤੈ ਜਗ ਜੀਤ। ਸਭ ਤੋਂ ਪਹਿਲਾਂ ਲੋੜ ਹੈ ਆਪਾਂ ਨੂੰ ਭਗਤੀ ਕਰਕੇ ਆਪਣਾ ਮਨ ਜਿੱਤਣ ਦੀ। ਜਦੋਂ ਆਪਾਂ ਮਨ ਜਿੱਤਿਆ ਤਾਂ ਆਪਾਂ ਸਾਰੇ ਜੱਗ ਨੂੰ ਹੀ ਜਿੱਤ ਲੈਣਾ, ਸਾਰੇ ਜੱਗ ਦੇ ਦਿਲਾਂ ਨੂੰ ਜਿੱਤ ਲੈਣਾ। ਆਓ ਸਤਿਗੁਰੂ ਮਹਾਰਾਜ ਸਾਂਝਾ ਉਪਦੇਸ਼ ਕਰਦਿਆਂ ਹੋਇਆਂ ਕਾਜੀ ਸਾਹਿਬ ਨੂੰ ਉਪਦੇਸ਼ ਕਰਦੇ ਨੇ। ਸਲੋਕ ਮਹੱਲਾ ਪਹਿਲਾ। ਕਾਜੀ ਨੇ ਕਿਹਾ, ਮੈਂ ਤਾਂ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਰਸਤੇ ਪਰ ਚੱਲਦਾ, ਮਸੀਤ ਵਿੱਚ ਜਾਂਦਾ, ਮੁਸੱਲਾ ਵਿਛਾ ਕੇ ਕੁਰਾਨ ਸ਼ਰੀਫ ਪੜ੍ਹਦਾ ਹਾਂ। ਇੱਥੇ ਪਾਠ ਲਿਖਿਆ ਸਿਦਕ ਮੁਸੱਲਾ ਦੇਖਣ ਵਿੱਚ, ਪਰ ਇਹ ਮੁਸੱਲਾ ਪੜ੍ਹਨਾ ਜਿੱਥੇ ਵੀ ਆ ਜਾਏ। ਮੁਸੱਲਾ ਉਹ ਕੱਪੜਾ ਹੁੰਦਾ ਜਿਹੜਾ ਥੱਲੇ ਵਿਛਾ ਕੇ ਨਮਾਜ਼ ਪੜ੍ਹਦੇ ਨੇ। ਰੋਜ਼ੇ ਰੱਖਦਾ ਹਾਂ, ਤਸਬੀਹ ਫੇਰਦਾ ਹਾਂ, ਸਮੇਂ ਸਿਰ ਨਮਾਜ਼ ਪੜ੍ਹਦਾ ਹਾਂ। ਇਹ ਗੱਲਾਂ ਸੁਣ ਕੇ ਮਹਾਰਾਜ ਨੇ ਕਿਹਾ, ਭਾਈ ਬਾਹਰ ਤਾਂ ਠੀਕ ਹੈ, ਮਸੀਤ ਹੈ, ਮੁਸੱਲਾ ਹੈ, ਕੁਰਾਨ ਸ਼ਰੀਫ ਵੀ ਪੜ੍ਹਦਾ, ਰੋਜ਼ੇ ਰੱਖਦਾ, ਤਸਬੀਹ ਫੇਰਦਾ, ਸਮੇਂ ਸਿਰ ਨਮਾਜ਼ ਪੜ੍ਹਦਾ, ਕੀ ਤੇਰੇ ਅੰਦਰ ਵੀ ਇਹ ਚੀਜ਼ ਚੱਲਦੀ ਹੈ ਕਿ ਜੇ ਬਾਹਰ ਬਾਹਰ ਚੱਲਦੀ ਹੈ? ਅੰਤਰੀਵ ਗੁਣ ਹੋਣ ਕਰਕੇ ਬਾਹਰਲੇ ਕਰਤੱਬ ਸਫਲੇ ਨਹੀਂ ਹੁੰਦੇ, ਇਸ ਲਈ ਇਹਨਾਂ ਚੀਜ਼ਾਂ ਦੇ ਅੰਤਰੀਵ ਗੁਣ ਵੀ ਧਾਰਨਾ ਕਰ। ਕਾਜੀ ਕਹਿਣ ਲੱਗਿਆ, ਮਹਾਰਾਜ ਅੰਤਰੀਵ ਗੁਣ ਫਿਰ ਤੁਸੀਂ ਸਮਝਾਓ ਹੁਣ ਕਿਰਪਾ ਕਰਕੇ। ਉਸ ਵਕਤ ਸਤਿਗੁਰੂ ਮਹਾਰਾਜ ਨੇ ਉਪਦੇਸ਼ ਦਿੱਤਾ ਹੈ। ਸਲੋਕ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਸੱਤਵਾਂ ਸਲੋਕ ਮਾਝ ਰਾਗ ਦੀ ਵਾਰ 'ਚ 141 ਅੰਗ ਤੇ ਬਖਸ਼ਿਸ਼ ਕਰ ਰਹੇ ਨੇ। ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਜਿਹੜੀ ਜੀਵਾਂ 'ਤੇ ਮਿਹਰ ਕਰਨੀ ਹੈ ਨਾ, ਇਹੀ ਅਸਲ ਮਸੀਤ ਹੈ। ਮਸੀਤ ਦਾ ਮਤਲਬ ਕੀ? ਜੀਵਾਂ ਉੱਤੇ ਮਿਹਰ ਕਰਨੀ, ਦਇਆ ਕਰਨੀ, ਅਤੇ ਵਾਹਿਗੁਰੂ ਦੇ ਭਾਣੇ ਉੱਤੇ ਜਿਹੜਾ ਸਿਦਕ ਰੱਖਣਾ, ਭਰੋਸਾ ਰੱਖਣਾ, ਇਹੀ ਹੇਠਾਂ ਮੁਸੱਲਾ ਵਿਛਾਉਣਾ ਕਰ। ਬਹੁਤ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਦਇਆ ਕਪਾਹ ਸੰਤੋਖ ਸੂਤ ਜਿਵੇਂ ਕਿਹਾ ਸੀ। ਸੋ ਇੱਥੇ ਵੀ ਕਾਜੀ ਨੂੰ ਉਪਦੇਸ਼ ਕਰਦਿਆਂ ਹੋਇਆਂ ਕਹਿੰਦੇ ਨੇ ਕਿ ਭਰੋਸਾ ਰੱਖਣਾ ਪਰਮਾਤਮਾ ਉੱਤੇ, ਇਹੀ ਆਸਣ ਹੈ ਆਪਣਾ, ਇਹੀ ਮੁਸੱਲਾ ਹੈ। ਜਿਹੜੀ ਜੀਆਂ 'ਤੇ ਮਿਹਰ ਕਰਨੀ ਹੈ, ਇਹੀ ਧਾਰਮਿਕ ਅਸਥਾਨ ਬਣ ਰਹੇ ਨੇ। ਜੇ ਜੀਆਂ ਉੱਤੇ ਮਿਹਰ ਕਰਨ ਦੀ ਨਹੀਂ ਆਦਤ, ਫਿਰ ਧਾਰਮਿਕ ਅਸਥਾਨ ਕਾਹਦੇ ਲਈ ਨੇ? ਧਾਰਮਿਕ ਅਸਥਾਨ ਦਾ ਮਤਲਬ ਹੁੰਦਾ ਦੂਜਿਆਂ 'ਤੇ ਦਇਆ ਕਰਨੀ, ਮਿਹਰ ਕਰਨੀ। ਰੱਬ ਦਾ ਨਾਮ ਜਪਣ ਦਾ ਮਤਲਬ ਹੈ ਵਾਹਿਗੁਰੂ ਦੇ ਭਾਣੇ ਉੱਤੇ ਭਰੋਸਾ ਕਰਨਾ, ਇਹੀ ਮੁਸੱਲਾ ਵਿਛਾਉਣਾ। ਹੱਕ ਹਲਾਲ ਦੀ ਕਮਾਈ ਕਰਨੀ, ਇਹੋ ਕੁਰਾਨ ਦਾ ਪੜ੍ਹਨਾ ਕਰ, ਕਿਉਂਕਿ ਹੱਕ ਦੀ ਕਮਾਈ ਨਾਲ ਪਰਮਾਤਮਾ ਮਿਲਦਾ। ਹੱਕ ਤੋਂ ਭਾਵ ਸੱਚ ਬੋਲਣਾ, ਇਹ ਹਲਾਲ ਦਾ ਖਾਣਾ ਕਰ, ਹੱਕ ਸੱਚ ਦੀ ਲੜਾਈ। ਅਤੇ ਜਿਹੜਾ ਸੱਚ ਨਾਮ ਦਾ ਜਪਣਾ, ਇਹੀ ਕੁਰਾਨ ਪੜ੍ਹਨਾ ਕਰ। ਇਹ ਹੁੰਦੀ ਹੈ ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ ਸਰਮ ਸੁੰਨਤ ਸੀਲ ਰੋਜ਼ਾ ਓਹ ਮੁਸਲਮਾਨ।
ਹੁਣ ਖੋਟਿਆਂ ਕਰਮਾਂ ਵੱਲੋਂ ਵਿਕਾਰਾਂ ਵੱਲੋਂ ਸ਼ਰਮ ਕਰਨੀ ਇਹੀ ਸੁੰਨਤ ਕਰ। ਇਹ ਠੀਕ ਹੈ ਕਿ ਸੁੰਨਤ ਕੀਤੀ ਹੈ, ਸੁੰਨਤ ਦਾ ਮਤਲਬ ਯਾਦ ਕਰ ਕੀ ਹੈ। ਮੁਹੰਮਦ ਜੀ ਨੇ ਕੀ ਕਿਹਾ ਸੀ ਕਿ ਭਾਈ ਵਿਕਾਰਾਂ ਵੱਲੋਂ ਆਪਣੇ ਮਨ ਨੂੰ ਮੋੜ ਲਓ, ਇਹ ਅਸਲ ਅੰਤਰੀਵ ਸੁੰਨਤ ਕਰਨੀ ਹੈ। ਬਾਹਰਲੀ ਸੁੰਨਤ ਤਾਂ ਸਾਰੇ ਕਰਾ ਲੈਂਦੇ, ਪਰ ਵਿਕਾਰਾਂ ਵੱਲੋਂ ਸੁੰਨਤ, ਜਿਹੜੀ ਵਿਕਾਰਾਂ ਵੱਲੋਂ ਵਿਕਾਰਾਂ ਨੂੰ ਕੱਟਣਾ ਸੀ, ਉਹ ਸੱਚਮੁੱਚ ਕਿਸੇ ਨੇ ਕੱਟਿਆ ਹੀ ਨਹੀਂ। ਸੀਲ ਰੋਜ਼ਾ, ਰੋਜ਼ਾ ਨਹੀਂ ਕਹਿਣਾ, ਇਹ ਜਿਹੜਾ ਸੀਲ ਰੋਜ਼ਾ ਹੈ, ਸੀਲ ਸੁਭਾਅ ਧਾਰਨਾ, ਠੰਡਾ ਸੁਭਾਅ ਰੱਖਣਾ, ਕਾਹਲੇ ਨਾ ਪੈਣਾ, ਇਹੋ ਰੋਜ਼ੇ ਰੱਖਣਾ ਕਰ। ਹੋ ਮੁਸਲਮਾਨ, ਇਹਨਾਂ ਗੁਣਾਂ ਨੂੰ ਧਾਰਨ ਕਰਕੇ ਹੀ ਤੂੰ ਮੁਸਲਮਾਨ ਪੱਕਾ ਬਣ ਸਕਦਾ। ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਿਵਾਜ। ਨਿਸ਼ਕਾਮ ਕਰਮਾਂ ਦੀ ਜਿਹੜੀ ਕਰਨੀ ਹੈ, ਇਹੀ ਕਾਬਾ ਹੈ ਤੇਰਾ, ਮੱਕਾ ਕਾਬਾ। ਕਿਉਂਕਿ ਜਦੋਂ ਆਪਾਂ ਸਕਾਮ ਕਰਮ ਕਰਦੇ ਹਾਂ, ਕਿਸੇ ਕੰਮ ਨੂੰ ਕਰਦੇ ਹਾਂ, ਉਹਦੇ 'ਚ ਕੋਈ ਲਾਲਚ ਰੱਖਦੇ ਹਾਂ, ਕੋਈ ਇੱਛਾ ਰੱਖਦੇ ਹਾਂ, ਫਿਰ ਉਹ ਕਰਮ ਚੰਗਾ ਨਹੀਂ ਹੈ। ਤਿਆਗ ਦੀ ਭਾਵਨਾ ਨਾਲ ਨਿਸ਼ਕਾਮ ਸੇਵਾ ਕਰਨੀ ਹੀ ਕਾਬਾ। ਔਰ ਸੱਚ ਪੀਰ, ਸੱਚੇ ਪਰਮਾਤਮਾ ਨੂੰ ਆਪਣਾ ਪੀਰ ਸਮਝਣਾ ਕਰ। ਅਸਲ ਜਿਹੜਾ ਪੀਰਾਨ ਪੀਰ ਹੈ, ਉਹ ਪਰਮਾਤਮਾ ਹੈ, ਅੱਲਾਹ ਹੈ, ਉਹੀ ਸਭ ਤੋਂ ਵੱਡਾ ਪੀਰ ਹੈ। ਔਰ ਕਲਮਾ ਜਿਹੜਾ ਪੜ੍ਹਨਾ ਹੈ, ਕਰਮ ਨਿਵਾਜ, ਸ੍ਰੇਸ਼ਟ ਕਰਮ ਕਰਨੇ, ਇਹ ਕਲਮਾ ਪੜ੍ਹਨਾ ਕਰ। ਕਰਮ ਤੇਰੇ ਨਹੀਂ ਹਨ ਚੰਗੇ ਤਾਂ ਤੂੰ ਕਲਮਾ ਪੜ੍ਹਨਾ ਫਜ਼ੂਲ ਹੈ ਤੇਰਾ। ਅਤੇ ਨਿਮਰਤਾ ਰੂਪ ਨਿਵਾਜ ਪੜ੍ਹਨਾ ਕਰ। ਨਿਮਰਤਾ ਰੱਖਣੀ ਵੱਡੀ ਚੀਜ਼ ਹੈ। ਇਹ ਗੁਣ ਜੇ ਪੈਦਾ ਹੋ ਜਾਣ ਤਾਂ ਉਹ ਸੱਚਾ ਮੁਸਲਮਾਨ ਬਣ ਜਾਂਦਾ। ਤਸਬੀ ਸਾਤ ਇਸ ਭਾਵ ਸੀ, ਨਾਨਕ ਰੱਖੈ ਲਾਜ। ਤਸਬੀ ਹੁੰਦੀ ਮਾਲਾ। ਮਾਲਾ ਉਹੀ ਸ੍ਰੇਸ਼ਟ ਹੈ ਜਿਹੜਾ ਉਸ ਪਰਮਾਤਮਾ ਨੂੰ ਭਾ ਜਾਣਾ ਹੈ, ਚੰਗੇ ਲੱਗਣਾ। ਔਰ ਜਿਹੜਾ ਸ਼ਾਂਤੀ ਸੁਭਾਅ ਹੋਣਾ, ਇਹੀ ਮਾਲਾ ਫੇਰਨਾ ਕਰ। ਇਹੋ ਜਿਹੇ ਗੁਣਾਂ ਵਾਲਾ ਜੋ ਮੁਸਲਮਾਨ ਹੈ, ਉਹਦੀ ਲੱਜਾ ਪਰਮਾਤਮਾ ਆਪ ਹੱਥ ਦੇ ਕੇ ਰੱਖਦਾ, ਕਿਉਂਕਿ ਉਹ ਪਰਮਾਤਮਾ ਦੇ ਅਸੂਲਾਂ ਅਨੁਸਾਰ ਚੱਲਿਆ, ਜੀਵਨ ਬਤੀਤ ਕੀਤਾ। ਮਹੱਲਾ ਪਹਿਲਾ 141 ਅੰਗ ਤੇ ਅਗਲੀ ਪੰਕਤੀ ਹੈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਮਹਾਰਾਜ ਕਹਿੰਦੇ ਕਾਜੀ, ਜਿਹੜਾ ਪਰਾਇਆ ਹੱਕ ਖਾਣਾ, ਬਗਾਨੇ ਪੈਸੇ ਖਾਣੇ ਨੇ, ਮੁਸਲਮਾਨ ਦਾ ਕਰਮ ਨਹੀਂ ਹੈ। ਬਗਾਨਾ ਹੱਕ ਕਦਾ ਚਿੱਤ ਵੀ ਨਹੀਂ ਖਾਣਾ, ਉਲਟਾ ਹੱਕ ਦੀ ਕਮਾਈ ਕਰਕੇ ਉਹਦੇ ਵਿੱਚੋਂ 40% ਕੱਢਣਾ। 40% ਕੱਢਦਾ ਹੈ ਇੱਕ ਸੱਚਾ ਮੁਸਲਮਾਨ, ਸਭ ਤੋਂ ਪਹਿਲਾਂ ਆਪਣੇ ਉਹ ਨੇੜਲੇ ਰਿਸ਼ਤੇਦਾਰਾਂ ਦੀ ਮਦਦ ਕਰਦਾ ਜੋ ਡਿੱਗੇ ਹੋਣ। ਦੂਜੇ ਨੰਬਰ 'ਤੇ ਉਹ ਕੋਈ ਕਿਸੇ ਆਪਣੇ ਮਿੱਤਰ ਦੀ ਮਦਦ ਕਰਦਾ। ਤੀਜੇ ਨੰਬਰ 'ਤੇ ਕਿਹਾ ਕਿ ਉਹ ਕਿਸੇ ਹੋਰ ਦੀ ਮਦਦ ਕਰਦਾ। ਉਹ 40% ਕੱਢਦੇ ਨੇ ਆਪਣਾ ਹਿੱਸਾ ਕਮਾਈ ਦਾ। ਮਹਾਰਾਜ ਕਹਿੰਦੇ ਤੂੰ ਪਰਾਇਆ ਹੱਕ ਜਿਹੜਾ ਖਾਂਦਾ, ਰਿਸ਼ਵਤ ਆਦਿਕ ਲੈਂਦਾ, ਹੋਰ ਕਿਸੇ ਦੇ ਕਿਸੇ ਤਰੀਕੇ ਨਾਲ ਪੈਸੇ ਖਾਣੇ, ਜਿਹੜੇ ਇਹ ਮੁਸਲਮਾਨ ਲਈ ਸੂਰ ਖਾਣ ਵਾਂਗੂ ਹੈ, ਪਰਾਇਆ ਹੱਕ ਨਹੀਂ ਖਾਣਾ ਕਦੇ। ਅਤੇ ਹਿੰਦੂ ਵਾਸਤੇ ਗਾਏ ਤੋਂ ਭਾਵ ਗਊ ਵਾਂਗੂ ਹੈ, ਹਿੰਦੂ ਜਿਵੇਂ ਗਊ ਖਾ ਲਈ ਉਹੋ ਜਿਹਾ ਬਗਾਨਾ ਹੱਕ ਖਾ ਲਿਆ। ਹੁਣ ਸਾਂਝਾ ਉਪਦੇਸ਼ ਮੁਸਲਮਾਨ ਨੂੰ ਵੀ ਔਰ ਸਿੱਖ ਨੂੰ ਵੀ, ਭਾਵ ਸਾਰੀ ਦੁਨੀਆ ਲਈ ਹੀ, ਹਿੰਦੂ ਵਾਸਤੇ ਵੀ, ਬਈ ਬਗਾਨਾ ਹੱਕ ਖਾਣਾ ਠੀਕ ਨਹੀਂ। ਕਿਉਂ? ਰੱਬ ਤਾਂ ਦੇਖਦਾ, ਜੇ ਕੋਈ ਬੰਦਾ ਨਹੀਂ ਦੇਖਦਾ, ਆਪਾਂ ਸਮਝਦੇ ਕੋਈ ਦੇਖਦਾ ਹੀ ਨਹੀਂ ਹੈ। ਬੰਦੇ ਨੇ ਕਿਹੜਾ ਆਪਾਂ ਤੋਂ ਹਿਸਾਬ ਮੰਗਣਾ ਕਿਸੇ ਨੇ? ਜਿਹਨੇ ਹਿਸਾਬ ਮੰਗਣਾ ਉਹ ਤਾਂ ਦੇਖੀ ਜਾ ਰਿਹਾ। ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ। ਹਿੰਦੂਆਂ ਦੇ ਗੁਰੂ ਹਿੰਦੂ ਦੀ ਜਾਮਨੀ ਤਾਂ ਭਰਨਗੇ ਜੇ ਹਿੰਦੂ ਬਗਾਨੇ ਹੱਕ ਰੂਪੀ ਮੁਰਦਾਰ ਮੁਰਦੇ ਮੋਏ ਹੋਏ ਪਸ਼ੂ ਦਾ ਨਾ ਖਾਣਾ ਕਰੇ। ਆ ਬਗਾਨਾ ਹੱਕ ਰੂਪੀ ਮੁਰਦਾ ਖਾਣਾ ਇਹ ਨਾ ਕਰੇ। ਗੁਰ ਪੀਰ ਹਾਮਾ ਤਾਂ ਭਰੇ, ਪੀਰ ਹੁੰਦੇ ਨੇ ਮੁਸਲਮਾਨਾਂ ਦੇ, ਮੁਸਲਮਾਨਾਂ ਦੇ ਪੀਰ, ਮੁਸਲਮਾਨਾਂ ਦੀ ਹਾਮਾ ਉਗਾਹੀ, ਪ੍ਰਲੋਕ ਦੇ ਵਿੱਚ ਜਾ ਕੇ ਬਿਹਿਸ਼ਤਾਂ ਵਿੱਚ ਗਵਾਹੀ ਜਾਂ ਧਰਮਰਾਜ ਕੋਲ ਗਵਾਹੀ ਤਾਂ ਭਰਨਗੇ ਜੇ ਮੁਸਲਮਾਨ ਪਰਾਏ ਹੱਕ ਰੂਪੀ ਮੁਰਦਾਰ ਨੂੰ ਨਾ ਖਾਵੇ। ਸੋ ਇਹ ਇੱਕ ਸਮੇਂ ਦੀ ਗੱਲ ਹੈ ਕਿ ਭਾਈ ਲਾਹੌਰਾ ਸਿੰਘ ਅਤੇ ਮਾਲਾ ਸਿੰਘ, ਇਹ ਦੋ ਗੁਰੂ ਕੇ ਪਿਆਰੇ ਹੋਏ ਨੇ ਸ੍ਰੀ ਆਨੰਦਪੁਰ ਸਾਹਿਬ। ਲਾਹੌਰਾ ਸਿੰਘ ਨੇ ਮਾਲਾ ਸਿੰਘ ਕੋਲੋਂ 100 ਰੁਪਈਆ ਉਧਾਰ ਲੈ ਲਿਆ।
ਜਾਂ ਕਹਿ ਲਓ ਵੀ 100 ਦੇ 110 ਮੋੜ ਨੂੰ 5 ਮੋੜ ਨੂੰ ਕਹਿ ਕੇ ਲੈ ਲਿਆ ਕਿ ਮੈਨੂੰ ਇਸ ਵੇਲੇ ਬੜੀ ਲੋੜ ਹੈ, ਇੱਕ ਸਾਲ ਤੋਂ ਬਾਅਦ ਤੈਨੂੰ ਮੈਂ ਵਾਪਸ ਕਰ ਦਿਆਂਗਾ। ਮਾਲਾ ਸਿੰਘ ਨੇ ਲਾਹੌਰਾ ਸਿੰਘ ਨੂੰ ਗੁਰੂ ਦਾ ਸਿੱਖ ਸਮਝ ਕੇ 100 ਰੁਪਈਆ ਉਧਾਰਾ ਦੇ ਦਿੱਤਾ। ਸਾਲ ਬੀਤਣ ਤੋਂ ਬਾਅਦ ਜਦ ਮਾਲਾ ਸਿੰਘ ਨੇ ਰੁਪਈਆ ਮੰਗਿਆ ਤਾਂ ਲਾਹੌਰਾ ਸਿੰਘ ਨੇ ਕਰਾਰਾਂ ਦੇ ਵਿੱਚ ਦੂਜਾ ਸਾਲ ਲੰਘਾਤਾ, ਅੱਜ ਦਿੰਦਾ ਕੱਲ੍ਹ ਦਿੰਦਾ, ਅਖੀਰਕਾਰ ਲਾਹੌਰਾ ਸਿੰਘ ਮੁੱਕਰੀ ਗਿਆ। ਇੱਕ ਮੌਕੇ ਇਹ ਦੋਨੋਂ ਆਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਦਿਨਾਂ 'ਚ ਗੁਰੂ ਸਾਹਿਬ ਦੇ ਕੋਲ ਇਕੱਠੇ ਹੋਏ। ਵੈਸੇ ਵੀ ਉਸ ਵਕਤ ਦੇ ਸਮੇਂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਖਿਡਾਵੇ ਰਹੇ ਨੇ ਭਾਈ ਲਾਹੌਰਾ ਸਿੰਘ ਹੋਣੀ, ਤਾਂ ਮਾਲਾ ਸਿੰਘ ਨੇ ਫਿਰ ਯਾਦ ਕਰਾਇਆ ਪਰ ਲਾਹੌਰਾ ਸਿੰਘ ਨੇ ਨਾਂ ਦਿੱਤੇ। ਆਖਿਰਕਾਰ ਮਾਲਾ ਸਿੰਘ ਨੇ ਕਿਹਾ ਤੈਨੂੰ ਹਿਸਾਬ ਦੇਣਾ ਪਏਗਾ, ਉਹਦੇ ਘਰੇ ਚਲਿਆ ਗਿਆ। ਆਨੰਦਪੁਰ ਦੇ ਵਾਸੀ ਹੀ ਸਨ ਇਹ ਮਾਨੂੰ, ਜਿੱਥੇ ਸਤਿਗੁਰੂ ਦੇ ਮਹਿਲ ਨੇ, ਗੁਰੂ ਕੇ ਮਹਿਲ, ਉਹਦੇ ਨੇੜੇ ਹੀ ਘਰ ਸੀ ਇਹਨਾਂ ਦਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਸ਼ਨਾਨ ਕਰਕੇ ਸਵੇਰੇ ਸਵੇਰੇ ਨਿਤਨੇਮ ਤੋਂ ਬਾਹਰ ਟਹਿਲ ਰਹੇ ਸਨ ਆਪਣੇ ਕੋਠੇ ਦੇ ਉੱਪਰ, ਮਹਿਲਾਂ ਦੇ ਉੱਪਰ। ਉਸ ਵਕਤ ਲਾਹੌਰਾ ਸਿੰਘ ਨੇ ਕਿਹਾ, ਮਾਲਾ ਸਿੰਘ ਦੀ ਲਾਹੌਰਾ ਸਿੰਘ ਦੀ ਆਪਸੀ ਗੱਲ ਨੂੰ ਸੁਣ ਰਹੇ ਸੀ, ਉੱਚੀ ਉੱਚੀ ਬੋਲ ਰਿਹਾ, ਮੇਰੇ ਪੈਸੇ ਦੇ, ਕਿਹੜੇ ਪੈਸੇ, ਕਹਿੰਦਾ ਤੈਨੂੰ ਗੁਰੂ ਦੀ ਮਾਰ ਪਏਗੀ। ਅਖੀਰਕਾਰ ਮਾਲਾ ਸਿੰਘ ਨੇ ਕਿਹਾ ਤੈਨੂੰ ਹਿਸਾਬ ਦੇਣਾ ਪਏਗਾ। ਲਾਹੌਰਾ ਸਿੰਘ ਕਹਿੰਦਾ, ਬਾਣੀ 'ਚ ਲਿਖਿਆ ਲੇਖਾ ਕੋਈ ਨਾ ਪੁੱਛਿਆ ਹੀ ਜਾਂ ਹਰਬਖਸ਼ਣ ਦਾ। ਕਲਗੀਧਰ ਮਹਾਰਾਜ ਇਹ ਸੁਣ ਰਹੇ ਸੀ ਸਾਰਾ ਕੁਛ। ਇਹ ਗੱਲ ਸੁਣ ਕੇ ਮਹਾਰਾਜ ਨੇ ਕਿਹਾ, ਓਏ ਲਾਹੌਰਾ ਸਿੰਘ, ਇਹ ਤੈਨੇ ਕਿਹਾ ਕਿਹਾ ਬਚਨ, ਝੂਠ ਦੀ ਜਗ੍ਹਾ ਸਾਨੂੰ ਰੱਖਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਰੁਪਈਆ ਲੈ ਕੇ ਮੁੱਕਰਦਾ, ਭਲੇ ਮਾਨਸੀ ਨਾਲ ਰੁਪਈਆ ਦੇ, ਨਾ ਦੇਵੇਂਗਾ ਤਾਂ ਕਿਸੇ ਗੁਰੂ ਪੇਰ ਨੇ ਤੇਰੀ ਸਹਾਇਤਾ ਨਹੀਂ ਕਰਨੀ। ਸਾਡੇ ਪੂਜਿਆ ਸਤਿਗੁਰੂ ਗੁਰੂ ਨਾਨਕ ਦੇਵ ਜੀ ਦਾ ਫੁਰਮਾਨ ਹੈ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਬੰਦਾ ਬਣ ਕੇ ਇਹਦੇ ਪੈਸੇ ਮੋੜ। ਸੋ ਐਸਾ ਅੱਜ ਦੇ ਯੁੱਗ ਵਿੱਚ ਤਾਂ ਬਹੁਤ ਹੀ ਚੱਲਦਾ, ਅਨੇਕਾਂ ਲੋਕਾਂ ਦੇ ਪੈਸੇ ਇੱਕ ਦੂਜੇ ਦੇ, ਇੱਥੇ ਬਹੁਤ ਮਾਰਦੇ, ਉੱਥੇ ਹੀ ਬਹੁਤ ਮਾਰਦੇ, ਬਥੇਰਿਆਂ ਲੋਕਾਂ ਦੇ ਫੋਨ ਜਾਂਦੇ, ਅੰਮ੍ਰਿਤਧਾਰੀ ਹੋ ਕੇ ਪੈਸਾ ਲੈ ਲੈਣਾ, ਫਿਰ ਵਾਪਸ ਨਾ ਕਰਨਾ, ਫਿਰ ਮੁੱਕਰ ਜਾਣਾ। ਇੱਕ ਅੰਮ੍ਰਿਤਧਾਰੀ ਨੇ ਇੱਕ ਅੰਮ੍ਰਿਤਧਾਰੀ 'ਤੇ ਵਿਸ਼ਵਾਸ ਕੀਤਾ, ਵਿਸ਼ਵਾਸ ਘਾਤ ਹੋ ਗਿਆ ਉਹਦੇ ਨਾਲ। ਮੈਂ ਕਿਹਾ, ਭਾਈ ਤੂੰ ਮੈਨੂੰ ਕਿਹੜਾ ਪੁੱਛ ਕੇ ਦਿੱਤੇ ਸੀ? ਸੋ ਇਸੇ ਪ੍ਰਕਾਰ ਅੰਮ੍ਰਿਤਧਾਰੀ ਮਾਤਾ ਨੇ ਸਟੋਰ ਖਰੀਦਿਆ ਕਿਸੇ ਕੋਲੋਂ, ਔਰ ਕਹਿਣ ਲੱਗੀ, ਕੋਈ ਨਹੀਂ ਪੁੱਤ, ਆਪਣਾ ਕਿਹੜਾ ਵੰਡਿਆ, ਤੂੰ ਦਸਤਖਤ ਕਰ ਦੇ, ਕੱਲ੍ਹ ਨੂੰ ਤੈਨੂੰ ਚੈੱਕ ਦੇ ਦਿਆਂਗੇ। ਪੈਰਾਂ 'ਤੇ ਚੁੰਨੀ ਰੱਖੀ ਜਾਵੇ, ਆਪਣਾ ਇੱਕੋ ਹੀ ਗੱਲ ਆ, ਤੂੰ ਮੈਂ ਤੇਰੀ ਮਾਵਾਂ ਵਰਗੀ ਹਾਂ ਕਹਿ ਕੇ 2-3 ਲੱਖ ਦਾ ਸਟੋਰ ਲੈ ਲਿਆ। ਦੂਜੇ ਦਿਨ ਪੈਸੇ ਮੰਗਣ ਗਏ, ਮੁੱਕਰ ਗਈ, ਕਹਿੰਦੀ ਕਿਹੜਾ, ਮੈਂ ਤਾਂ ਪੈਸੇ ਦਿੱਤੇ ਤਾਂਹੀਓ ਦਸਤਖਤ ਕੀਤੇ। ਤੂੰ ਇੱਥੇ ਵੀ ਬਥੇਰਾ ਕੁਛ ਹੁੰਦਾ, ਉੱਥੇ ਵੀ ਹੁੰਦਾ, ਉੱਥੇ ਵੀ ਹੁੰਦਾ, ਫਿਰ ਇਸ ਤਰ੍ਹਾਂ ਕਰਨ ਨਾਲ ਸਾਡਾ ਵਿਸ਼ਵਾਸ ਟੁੱਟ ਜਾਂਦਾ। ਵੱਡੀ ਚੀਜ਼ ਤਾਂ ਇਹ ਹੈ ਕਿ ਇਹ ਜ਼ਹਿਰ ਤੁਲ ਹੋ ਜਾਂਦੀ ਚੀਜ਼, ਜਦੋਂ ਇਹਦੇ ਫੋੜੇ ਬਣ ਬਣ ਕੇ ਨਿਕਲਣੇ ਨੇ ਵੱਡੇ ਵੱਡੇ, ਧਰਮਰਾਜੇ ਮੂਹਰੇ ਖੜਨਾ, ਉਹਦਾ ਪੁੱਤ ਬਣ ਕੇ ਜੰਮਣਾ ਪੈਂਦਾ ਦੁਬਾਰਾ, ਫਿਰ ਉਹਦਾ ਉੱਥੇ ਲੇਖਾ ਦੇਣਾ ਪੈਂਦਾ। ਮਤਾ ਕੋਈ ਆਖੇ ਕਿ ਅਸੀਂ ਕਿਸੇ ਦੇ ਪੈਸੇ ਦੱਬ ਲਏ ਅਤੇ ਉਹ ਸਾਨੂੰ ਮਾਫ਼ ਹੋ ਜਾਣਗੇ? ਬਹੁਤ ਭੈੜੀ ਹਾਲਤ ਨਾਲ ਐਸੇ ਜਨਮ 'ਚ ਨਿਕਲਣਗੇ ਜਾਂ ਫਿਰ ਅਗਲਾ ਜਨਮ ਉਹਦੇ ਘਰੇ ਹੀ ਲੈਣਾ ਪੈਂਦਾ। ਉਹਦੇ ਘਰੇ ਜਨਮ ਲੈ ਕੇ ਫਿਰ ਉਹਦੇ ਪੈਸੇ ਮੁਕਾ ਕੇ ਫਿਰ ਵੜਨ ਦਿੰਦੇ ਨੇ ਉੱਪਰਲੇ ਵੀ। ਇਸ ਕਰਕੇ ਸਤਿਗੁਰੂ ਨਾਨਕ ਦੇਵ ਦੇ ਜੇ ਅਸੂਲਾਂ 'ਤੇ ਆਪਾਂ ਨਾ ਚੱਲਾਂਗੇ ਫਿਰ ਐਵੇਂ ਕਾਹਨੂੰ ਸਿੱਖ ਕਹੀ ਜਾਂਦੇ ਆਪਣੇ ਆਪ ਨੂੰ? ਕਿਉਂ ਬਦਨਾਮੀ ਸਿੱਖੀ ਦੀ ਕਰਦੇ ਹਾਂ ਆਪਾਂ? ਜੇ ਇਹੋ ਜਿਹੇ ਪੁੱਠੇ ਕੰਮ ਕਰਨੇ ਆ, ਗਾਤਰੇ ਪਾ ਕੇ, ਜੇ ਇਹੋ ਜਿਹੇ ਪੁੱਠੇ ਕੰਮ ਆਪਾਂ ਬਾਣੀ ਪੜ੍ਹ ਕੇ ਕਰਨੇ ਨੇ, ਫਿਰ ਆਪਾਂ ਨੂੰ ਇਹ ਇਸ ਲਾਈਨ 'ਤੇ ਨਹੀਂ ਆਉਣਾ ਚਾਹੀਦਾ। ਫਿਰ ਪਰੇ ਰਹਿ ਕੇ ਮਾੜਾ ਕੰਮ ਜਿਹੜਾ ਕੋਈ ਕਰਦਾ ਕਰੀ ਜਾਵੇ, ਪੱਗ ਨੂੰ ਬਦਨਾਮ ਕਰਨਾ, ਸਿੱਖੀ ਨੂੰ ਬਦਨਾਮ ਕਰਨਾ, ਇਹ ਕਿੱਥੇ ਲਿਖਿਆ? ਗੁਰੂ ਸਾਹਿਬ ਨੂੰ ਬਦਨਾਮ ਕਰਨਾ, ਉਹਦੇ ਨਾਲ ਸਾਡੇ ਪੰਥ ਦੀ ਹੇਠੀ ਹੁੰਦੀ। ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਇੱਜ਼ਤ ਵੱਲ ਧਿਆਨ ਦਈਏ। ਇਸ ਤਰ੍ਹਾਂ ਮਹਾਰਾਜ ਗੁਰੂ ਨਾਨਕ ਦੇਵ ਜੀ ਸਾਂਝੇ ਤੌਰ 'ਤੇ ਸਾਰੇ ਸੰਸਾਰ ਨੂੰ ਇਹੀ ਚੀਜ਼ ਸਮਝਾ ਰਹੇ ਨੇ। ਗੱਲੀ ਪਿਸਤਨਾ ਜਾਈਆ ਛੋਟਾ ਸੱਚ ਕਮਾਏ, ਗੱਲਾਂ ਨਾਲ ਸਵਰਗ ਨੂੰ ਨਹੀਂ ਜਾਈਦਾ। ਕਾਜੀ ਸਾਹਿਬ ਤੂੰ ਕਹੇ ਮੈਂ ਬਿਸ਼ਤਾਂ ਨੂੰ ਚਲਿਆ ਜਾਵਾਂਗਾ, ਸੱਚੀ ਕਮਾਈ ਕਰੀਏ, ਸੱਚ ਨਾਮ ਨੂੰ ਕਮਾਈਏ ਤਾਂ ਜਮਦੂਤਾਂ ਤੋਂ ਛੁਟਕਾਰਾ ਹੁੰਦਾ। ਕਾਜੀ ਨੇ ਕਿਹਾ ਜੇ ਕਿਸੇ ਪਾਸੋਂ 1,000 ਰੁਪਈਆ ਲੈ ਕੇ ਵਿੱਚੋਂ 100 ਰੁਪਈਆ ਦਾਨ ਪੁੰਨ ਕਰ ਦਈਏ ਫਿਰ ਹੱਕ ਹਲਾਲ ਦੀ ਕਮਾਈ ਨਹੀਂ ਬਣ ਜਾਂਦੀ? ਉਹ
महाराज सच्चे पातशाह कह लगे ये मता आखी के आपां किसे कोलो पैसा ले लिया फिर उहदे विचों पाठ करवाता ये सारे लिए हुण सांझे ही उपदेश हरेक वास्ते मनुख लई उपदेश हो रहा ना कि किसे धर्म लई समुची मनुखता नूं उपदेश है कि बगाना हक बहुत माड़ा। सतगुरु नानक देव महाराज सच्चे पातशाह कह लगे मारण पाहे हराम मह होए हलाल न जाए। सतगुरु कहने काजी जिवें हराम दे खाने विच चाहे किन्ने ही मसाले पा लिए मारन तो भाव मसाले पर वो हलाल तो नहीं हो जाते भाव हक दे तो नहीं बन जाती चीज़। उवें बगाने माल तुहानूं लिया के उहदे विचों जे कुछ खराए तो कोई दान पुन कर भी देवे वो किहड़ा फिर हक हलाल की कमाई बन जाती है। अहरन की चोरी करे सूई कीचा दान उच्चे चढ़ के देखे है कब आवें बेबान। इस करके ये जड़ा है बहुत सारे लोग बड़ी दुनिया माड़े काम करके पैसा कमाते हैं फिर लोग वो तो बचन के मारे अखंड पाठ कराते हैं माड़ी कमाई का किया किसी को गरीब तो ठग के पैसे वह पाठ जे करा वह फल उस ही जाना जिदे पैसे है वह फिर नहीं आपां मिलना अपना तो फल उदों ही आपां मिलना जब अपनी कमाई होनी है। सो इस प्रकार की एक साखी ऐसी आती है बाबा आनंद सिंह जी कलेरां वालियां दे समय देग दे विच पंजा लगदा सी ये गल सही है। धन गुरु नानक साहब की बड़ी कृपा एक बंदा एक बार वो पैसे हक देना सी रस्त लियाया कड़ाह प्रसाद तैयार होया अरदास होई पंजा ना लग्या। बाबा जी कहने भाई तेरी कमाई ठीक नहीं गुरु नानक साहब ने यह प्रवान नहीं किया। कहिंदा महाराज फिर प्रवान तो मैं करवाना किवें होवेगा। कहिंदे जा मजदूरी कर जा के मजदूरी करके कमा के लिया। वो बंदा मजदूरी करके शाम तक कहिंदे 12 आने कमा के लिया। उदों आने की बड़ी कीमत हुंदी सी आने नूं तां आ जांदा सी किलो घिओ। उस वक्त फिर उस बंदे ने उस कमाए हुए धन दी हक दे पैसों की जदों देग बनाई रस लियांदी तां फिर पंजा लग्या फिर प्रवान होया। तां महाराज सच्चे पातशाह आपां नूं कहिंदे ने कि जे तुसीं आखो कि मैं बेईमानी की कमाई नाल गुरु साहब नूं खुश कर लवांगा जिन्ना मर्जी पाठ करा लो वो पाठ का फल वह बंदे नूं मिलना जिहदे वो पैसे लियांदे होए आपां। इस करके जे समझ के चलीए सारे जाने तां कामयाब होवांगे। आपां कामयाब क्यों नहीं हाँ पहली गल तो यही। फिर हक की कमाई खांदा कौन है ये नहीं कि मैं कोई किसी एक नूं कहना मेरा सारा काम ही है घूमना थां थां बड़िया बड़िया संस्थावां च रहना। बेअंत लोग सिर्फ गोलकां नूं ही मोगा ला के बैठे ने गुरु की कमाई खाई जाते हैं। गुरु घर दीआं चीज़ां बहुत सारे थावां ते लोग बेच के ही खा जाते बहुत थावां दे उत्ते ऐसा चलता असीं अपनी अखां नाल बथेरा कुछ देखते रहे हैं किसी नूं हुण की कहीए। एक तां हुंदा एक चोर दो चोर पांच चोर दस चोर जिथे सारे चोर होण उहनां नूं की करिए। इस करके जदों सारे जाने ही ऐसे बन जाण आवाई ऊत जे जदों उत्थे की समझा सकते आप। फिर लोग रिश्वत नूं जां माड़े पैसे नूं नौं ही बदलता। जे कोई कहूगा भी साडा कोई काम कर दिओ कहिंदे कोई सेवा पाणी भी करो सेवा ही दस दिओ। ये जिहड़ी निग्गर दी हालत है एक दिन सानू बहुत होर थले लै जाएगी। इहदे नाल कोई चढ़दी कला नहीं होनी जे तां समझ के आपां रोगे। ये मलक भागो के पैसे सारे बनवा दिते सी महाराज ने गरीबां च वंडदे दुनी चंद के पैसे सारे गरीबां च वंडवा दिते महाराज ने। कारू पातशाह के सारे पैसे गरीबां च वंडवा के कहा हक की कमाई खा गरीबां तो ऐ चूस ना खून तां कारू की चढ़दी कला होई सी। ते अज पता नहीं महाराज जी लखां कारू बैठे है लखां मलक भागो बैठे है और लखां इहो जे ठग ठोर बैठे ने। तुसी तां लोकां ने कहिंदे हक दी कमाई खा ते थोड़ी गोलक नहीं लाई जांदे मोगा थोड़ी पैसे लुट्टी जांदे ने। हुण तुसी कद इहनां ते निगाह करोगे भी इहनां नूं ठीक करना कद। सो जिथों कमजोरियां ने कौम दे थले डिगण दीआं गल्लां आ जांदीआं उत्थे जे हुण चुप करके बंदा देखदा चल एक ने गलती करनी कोई दो ने कर ली जद देखे सारे ही आवा ऊत गया है। दसवें पातशाह जद देखिया तो सारे मसांदी इहो जे हो गए ने फिर साड़ने पए महाराज नूं। फिर सतगुरु ने गुड़ पा के तत्ता फिर किसी नूं तेल चबाल के किसी नूं किवें फिर साड़ के सिट्टे।
ਕਹਿੰਦੇ ਧਰਮ ਰਾਜੇ ਕੋਲ ਜਾ ਕੇ ਮੇਰੀ ਬਦਨਾਮੀ ਕਰਾਓਗੇ, ਉਹ ਸਾਰੇ ਤੁਸੀਂ ਉੱਥੇ ਖੜੋਗੇ ਲਾਈਨ 'ਚ, ਉਹ ਕੀ ਗੱਲ ਦਸਵੇਂ ਪਾਤਸ਼ਾਹ ਦੇ ਸਾਰੇ ਹੀ ਸਿੱਖ ਇੱਧਰ ਨੂੰ ਆਈ ਜਾਂਦੇ ਨੇ, ਵੀ ਮਹਾਰਾਜ ਦੀ ਸਿੱਖੀ ਕਮਾਈ ਨਹੀਂ ਇਹਨਾਂ ਨੇ। ਸਤਿਗੁਰੂ ਕਹਿੰਦੇ ਜਿਹੜੀ ਸਜ਼ਾ ਨਰਕਾਂ 'ਚ ਮਿਲਣੀ ਆ ਅਸੀਂ ਇੱਥੇ ਦੇ ਲੈਂਦੇ ਹਾਂ। ਕਿਉਂ ਮਹਾਰਾਜ ਨੇ ਫਿਰ ਉੱਥੇ ਸਜ਼ਾ ਦੇ ਕੇ ਦੇਹਰਾਦੂਨ ਬਖਸ਼ ਲਏ ਸਾਰੇ। ਸਤਿਗੁਰੂ ਕਹਿੰਦੇ ਨੇ ਫਿਰ ਹੁਣ ਸਜ਼ਾ ਦੇਣੀ ਤਾਂ ਪੈਣੀ ਹੋਈ ਆ, ਕਿਉਂਕਿ ਇਹ ਤਾਂ ਸਾਰਾ ਕੁਛ ਹੀ ਖਰਾਬ ਕਰੀ ਜਾਂਦੇ, ਇਹ ਸਮਝਦੇ ਗੁਰੂ ਹੈ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਝੇ ਹੀ ਨਹੀਂ ਕੁਛ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜੇ ਆਪਾਂ ਨਾ ਠੀਕ ਕੀਤੀਆਂ, ਆਪਾਂ ਤਾਂ ਕਹਿੰਦੇ ਚੜ੍ਹਦੀ ਕਲਾ ਜੀ ਖਾਲਸਾ ਜੀ, ਚੜ੍ਹਦੀ ਕਲਾ ਕਾਹਦੀ ਹੈ? ਕੋਈ ਚੜ੍ਹਦੀ ਕਲਾ ਨਹੀਂ ਹੈ। ਚੜ੍ਹਦੀ ਕਲਾ ਕਾਹਦੀ ਹੈ? ਜਦ ਪੰਜ ਬਾਣੀਆਂ ਨਹੀਂ ਰਹੀਆਂ, ਰਹਿਤ ਨਹੀਂ ਰਹੀ, ਸ਼ਰਾਬ ਮੀਟ ਆਂਡੇ ਚੱਲ ਪਏ ਵਿੱਚ ਹੀ, ਬੇਈਮਾਨੀਆਂ ਹੇਰਾ ਫੇਰੀਆਂ, ਮਾੜੇ ਕਰਮ, ਬੇਸਬਾਵਾਂ ਕੋਲ ਜਾਣਾ, ਬਗਾਨੀਆਂ ਔਰਤਾਂ ਕੋਲ ਜਾਣਾ, ਗੁਰੂ ਦੀ ਗੋਲਕ 'ਚੋਂ ਚੋਰੀ ਕਰਕੇ ਉਹਦੀ ਸ਼ਰਾਬ ਪੀਣੀ, ਫਿਰ ਬੇਸਬਾਵਾਂ ਕੋਲ ਜਾਣਾ, ਮਾੜੇ ਪਾਸੇ ਖਰਚਣੇ, ਤੁਸੀਂ ਕੀ ਸਮਝਦੇ ਹੋ ਇਹਦਾ ਕੋਈ ਹਿਸਾਬ ਮਿਲਣਾ, ਇਨਾਮ ਮਿਲਣਾ, ਕਿਸੇ ਨੂੰ ਸਿਰੋਪਾਓ ਮਿਲਣਾ? ਇਹ ਕੁਛ ਨਹੀਂ ਮਿਲਣਾ। ਜਿੰਨੀ ਮਿਲਣੀ ਸੋ ਸਜ਼ਾ ਹੀ ਮਿਲਣੀ ਆ, ਦਿਨੋਂ ਦਿਨ ਭੈਂਦੀ ਕਲਾ ਹੀ ਹੋਈ ਜਾਣੀ ਆ। ਇਹ ਦੇਖਣ ਨੂੰ ਲੱਗਦੀ ਚੜ੍ਹਦੀ ਕਲਾ, ਅੰਦਰੋਂ ਖੋਖਲਾ ਹੋਇਆ ਪਿਆ ਸਾਰਾ ਕੁਛ, ਸਭ ਖੋਖਲਾ ਹੋ ਕੇ, ਪੂਰੀ ਮਕਾਨ ਜਿਵੇਂ ਖੋਖਲਾ ਹੋ ਕੇ ਡਿੱਗਣ 'ਤੇ ਹੀ ਖੜਾ, ਬਸ ਇਹ ਹਾਲਾਤ ਹੋ ਰਹੇ ਨੇ। ਸੋ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਅਸੀਂ ਤਾਂ ਉਹਨਾਂ ਦੇ ਸੇਵਾਦਾਰ ਹਾਂ, ਉਹ ਜੋ ਹੁਣ ਕਹਿੰਦੇ ਨੇ ਅਸੀਂ ਅੱਗੇ ਸੁਣਾ ਰਹੇ ਹਾਂ। ਮੈਂ ਕੋਈ ਆਪਣੇ ਕੋਲੋਂ ਗੱਲ ਨਹੀਂ ਕਹਿੰਦਾ, ਜਾਂ ਮੇਰੀ ਕਿਸੇ ਨਾਲ ਈਰਖਾ ਨਹੀਂ, ਲਾਗ ਡਾਟ ਨਹੀਂ, ਪਰ ਮੈਂ ਇਹ ਕਹਿਣਾ ਕਿ ਜੋ ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਕੀਤਾ, ਸਾਨੂੰ ਉਹਦੇ ਉੱਤੇ ਵੀ ਚੱਲਣਾ ਚਾਹੀਦਾ, ਖੜ੍ਹਨਾ ਚਾਹੀਦਾ। ਨਾਨਕ ਗੱਲੀ ਕੂੜੀ ਕੂੜੋ ਪੱਲੇ ਪਾਏ। ਮਹਾਰਾਜ ਕਥਨ ਕਰਦੇ, ਕਾਜੀ ਇਹ ਸਾਰੀਆਂ ਗੱਲਾਂ ਝੂਠੀਆਂ ਨੇ ਜਿਹੜੀਆਂ ਤੂੰ ਕਰਦਾ। ਕੱਕੇ ਦਲੈਂਕੜੇ ਅੜਾੜੇ ਤੋਂ ਬਿਹਾਰੀ, ਫਿਰ ਈੜੀ ਬਿਹਾਰੀ, ਕੂੜੀ ਕੂੜੋ ਪੱਲੇ ਪਾਏ, ਸਭ ਝੂਠੀਆਂ ਗੱਲਾਂ, ਕੂੜੀਆਂ ਗੱਲਾਂ ਕਰਨ ਨਾਲ ਝੂਠ ਹੀ ਬੁੱਧੀ ਰੂਪ ਪੱਲੇ 'ਚ ਪੈਂਦਾ। ਕਦੋਂ ਤੱਕ ਆਪਾਂ ਇਹ ਚੱਲਾਂਗੇ? ਫਿਰ ਸਤਿਗੁਰੂ ਨੂੰ ਸਮਰੱਥ ਨਹੀਂ ਸਮਝਦੇ, ਇੰਨੇ ਇੰਨੇ ਧੋਖੇ ਗੁਰੂ ਸਾਹਿਬ ਨਾਲ ਨਿਤਨੇਮ ਪ੍ਰਤੀ ਕੀਤੇ, ਮਰਿਆਦਾ ਪ੍ਰਤੀ ਕੀਤੇ, ਕਿੱਥੇ ਕਿੱਥੇ ਨਹੀਂ ਧੋਖਾ ਕੀਤਾ ਮਹਾਰਾਜ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਕਿੱਥੇ ਕਿੱਥੇ ਛੇੜਾਛਾੜੀ ਨਹੀਂ ਕੀਤੀ, ਅੱਖਰਾਂ ਦੇ ਵਿੱਚ ਹੋਰ ਬਿੰਦੀਆਂ ਟਿੱਪੀਆਂ ਲਾ, ਕਦੇ ਆਹ ਵਧਾ, ਕਦੇ ਆਹ ਘਟਾ। ਪਹਿਲਾਂ ਤਾਂ ਪਦਛੇਦ ਕਰਨ ਦੀ ਲੋੜ ਹੀ ਨਹੀਂ ਸੀ। ਜਦ ਪਦਛੇਦ ਜਦ ਹੋਇਆ ਮਹਾਰਾਜ ਸਰੂਪ, ਉਦੋਂ ਤਾਂ ਜਣਾ ਖਣਾ ਹੀ ਤਾਬਿਆ ਬਹਿਣ ਨੂੰ ਤੁਰ ਪਿਆ, ਸੰਥਿਆ ਦੀ ਲੋੜ ਹੀ ਮਹਿਸੂਸ ਨਹੀਂ ਕੀਤੀ ਉਹਨੇ। ਜਿਵੇਂ RMP ਡਾਕਟਰ ਥਾਂ ਥਾਂ ਦੇ ਉੱਤੇ ਬੈਠੇ ਖੋਖੇ ਜਿਹੇ ਬਣਾ ਕੇ, ਕੱਖ ਦਾ ਪਤਾ ਨਹੀਂ ਹੁੰਦਾ ਉਹਨਾਂ ਨੂੰ। MBBS MD DM ਡਾਕਟਰਾਂ ਦੀ ਜਿਹੜੀ ਗਿਣਤੀ ਆ, ਉਹਨਾਂ ਨੂੰ ਤਾਂ ਲੋਕ ਡਾਕਟਰ ਨਹੀਂ ਹੁਣ ਸਮਝਦੇ, ਕਹਿੰਦੇ RMP ਠੀਕ ਹੈ, ਪੀਲੀਆਂ ਗੋਲੀਆਂ ਖਾ ਲਈ, ਲਾਲ ਗੋਲੀਆਂ ਖਾ ਲਈ, ਬੱਟੀਆਂ ਆਹ ਖਾ ਲਈ, ਕਰਕੇ ਜਿਉਂ ਦੁਨੀਆਂ ਨੂੰ ਲੁੱਟਣ ਲੱਗੇ ਹੋਏ ਨੇ, ਨੁਕਸਾਨ ਲੋਕਾਂ ਦਾ ਕਰਦੇ, ਸਾਈਡ ਇਫੈਕਟ ਇੰਨੇ ਖੜੇ ਕਰਤੇ ਉਹਨਾਂ ਨੇ ਲੋਕਾਂ ਦੇ ਗੁਰਦੇ ਗਾਲ 'ਤੇ ਖਵਾ ਕੇ, ਗਲਤ ਦਵਾਈਆਂ, ਨੁਕਸਾਨ ਜ਼ਿਆਦਾ ਹੁੰਦਾ ਉਹਦੇ 'ਚ, ਦੇਖਣ ਮਾਤਰ ਹੈ। ਦਵਾਈਆਂ ਦੇ ਵਿੱਚ ਪਾ ਪਾ ਕੇ ਐਸੀਆਂ ਨਸ਼ੇ ਵਾਲੀਆਂ ਚੀਜ਼ਾਂ ਦੇ ਜਾਣੀਆਂ, ਅਗਲਾ ਕਹਿੰਦਾ ਦਵਾਈ ਬੜੀ ਵਧੀਆ, ਇਹ RMP ਜਿਹੜੇ ਬਣੇ ਹੋਏ ਨੇ। ਇਸ ਕਰਕੇ ਇਸੇ ਤਰ੍ਹਾਂ ਹੀ ਜਿਹੜੇ ਧਰਮ ਦੇ ਵਿੱਚ RMP ਬੜੇ ਹੋਏ ਨੇ, ਇਹ RMP ਸਾਡਾ ਇੰਨਾ ਨੁਕਸਾਨ ਕਰ ਰਹੇ ਨੇ, ਸਾਰਾ ਹੀ ਜ਼ਿਆਦਾ ਕੰਮ ਖਰਾਬ ਕਰੀ ਜਾਂਦੇ ਨੇ। ਨਾ ਤਾਂ ਇਹਨਾਂ ਨੂੰ ਆਪ ਪਤਾ ਕਿਸੇ ਗੱਲ ਦਾ, ਨਾ ਕਿਸੇ ਸਾਲਟ ਦਾ ਪਤਾ, ਬਈ ਡਾਕਟਰ ਨੂੰ ਪਤਾ ਹੁੰਦਾ, ਚੱਟ ਕੇ ਦੇਖਦੇ ਜਦ MBBS ਕਰਦੇ, ਚੱਟ ਕੇ ਕਹਿੰਦੇ ਸਾਲਟ ਦੱਸ ਕਿਹੜਾ, ਇਹਨਾਂ ਨੂੰ ਕਿਹੜਾ ਪਤਾ ਹੈ ਕਿਹੜਾ ਸਾਲਟ ਹੈ। ਜਿਵੇਂ ਕਿਸੇ RMP ਨੇ ਮੈਨੂੰ ਦੱਸਿਆ, ਕਹਿੰਦਾ ਕਿਸੇ ਬੱਚੇ ਦੇ ਪੇਟ 'ਚ ਕੀੜੇ ਸੀ, ਕਹਿੰਦਾ ਫਿਰ ਮੈਂ ਫਿਰ ਕਿਵੇਂ ਠੀਕ ਕੀਤੇ, ਕਹਿੰਦਾ ਮੈਂ ਸੋਚਿਆ ਵੀ ਕੁਨੀਨ ਬੜੀ ਕੌੜੀ ਹੁੰਦੀ ਹੈ, ਕਹਿੰਦਾ ਮੈਂ ਕੁਨੀਨ ਦੀਆਂ 2 ਗੋਲੀਆਂ ਖਵਾਈਆਂ, ਉਹਦੇ ਕੀੜੇ ਬਾਹਰ ਨਿਕਲ ਗਏ ਮਰ ਕੇ। ਇਹ RMP ਦੀ ਗੱਲ ਹੈ, ਜਦੋਂ ਕਿ ਉਹ ਵਾਜਬ ਨਹੀਂ ਹੈ, ਬਿਨਾਂ ਕਾਰਨ ਤੋਂ ਹੀ ਕੁਨੀਨ ਖਵਾ ਦੇਣੀ ਅਗਲੇ ਨੂੰ। ਬਿਲਕੁਲ ਸੇਮ ਹਾਲਤ ਸਾਡੀ ਐਸੀ ਬਣ ਰਹੀ ਹੈ ਕਿ ਮਹਾਂ ਅਗਿਆਨੀ ਲੋਕ ਸਾਡੇ ਮੂਹਰਲੇ ਪਾਸੇ ਲੱਗ ਕੇ ਸਾਨੂੰ ਪਿੱਛੇ ਲਾ ਕੇ ਸਾਰਿਆਂ ਨੂੰ ਇੱਕ ਦਿਨ ਖੂਹ ਵਿੱਚ ਸੁੱਟ ਦੇਣਗੇ ਲਿਜਾ ਕੇ। ਅੰਧਾ ਆਗੂ ਜੇ ਥੀ ਹੈ, ਸਭ ਸਾਥ ਮੁਹਾਣਾ ਹੈ। ਕੱਲ੍ਹ ਹੀ ਤਾਂ ਦੱਸਿਆ ਮਹਾਰਾਜ ਨੇ, ਪਰਸੋਂ ਵੀ ਇਹੀ ਦੱਸਿਆ, ਅੱਜ ਵੀ ਸਤਿਗੁਰੂ ਇਹੀ ਦੱਸ ਰਹੇ ਨੇ, ਕਿਉਂਕਿ ਅੱਜ ਹੋਲਾ ਮਹੱਲਾ ਹੈ, ਸ਼੍ਰੀ ਅਨੰਦਪੁਰ ਸਾਹਿਬ ਇੰਨਾ ਭਾਰੀ ਇਕੱਠ, ਇਸ ਕਰਕੇ ਹੋਲੇ ਮਹੱਲੇ 'ਤੇ ਸੰਗਤਾਂ ਇਕੱਠੀਆਂ ਹੋਈਆਂ ਨੇ, ਘਰਾਂ ਨੂੰ ਚਲੇ ਜਾਣਾ। 300 ਸਾਲਾਂ 'ਤੇ ਸੰਗਤਾਂ ਇਕੱਠੀਆਂ ਹੋਈਆਂ, ਘਰਾਂ ਨੂੰ ਚਲੀਆਂ ਗਈਆਂ, ਕੋਈ ਠੋਸ ਪ੍ਰੋਗਰਾਮ ਨਹੀਂ ਹੈ ਕਿਸੇ ਕੋਲ। ਇਹ ਨਹੀਂ ਕੋਈ ਨਾਮ ਜਪਾਈਏ ਸੰਗਤ ਨੂੰ, ਕੋਈ ਅੰਮ੍ਰਿਤ ਛਕਾਈਏ ਸੰਗਤ ਨੂੰ, ਦਿਖਾਵੇ ਮਾਤਰ ਬਹੁਤ ਕੁਛ ਹੋਇਆ। ਇਸ ਕਰਕੇ ਸਤਿਗੁਰੂ ਕਹਿੰਦੇ ਜੇ ਸੱਚਮੁੱਚ ਕੌਮ ਨੂੰ ਉੱਤੇ ਉਠਾਉਣਾ ਤਾਂ ਸੱਚ ਦੇ ਢੰਗ ਨਾਲ ਹੀ ਚੱਲਣਾ ਪੈਣਾ, ਵਰਨਾ ਇਹ ਸਾਰਾ ਕੁਝ ਥੱਲੇ ਢਹਿ ਢੇਰੀ ਹੋ ਜਾਣਾ।
ਮਹੱਲਾ ਪਹਿਲਾ ਪੰਜ ਨਿਵਾਜਾਂ ਵਕਤ ਪੰਜ ਪੰਜਾ ਪੰਜੇ ਨਾਉ। ਕਾਜੀ ਨੇ ਕਿਹਾ ਮੈਂ ਪੰਜ ਵੇਲੇ ਪੰਜ ਨਿਵਾਜਾਂ ਪੜ੍ਹਦਾ, ਇਸ ਕਰਕੇ ਮੈਂ ਸਭ ਤੋਂ ਸ੍ਰੇਸ਼ਟ ਮੁਸਲਮਾਨ। ਚੱਲ ਤੂੰ ਪੰਜ ਤਾਂ ਪੜ੍ਹਦਾ ਭਾਈ, ਸਾਡੇ ਤਾਂ ਉਰੇ ਤਿੰਨ ਹੀ ਪੜ੍ਹਨ ਲੱਗ ਗਏ, ਹੁਣ ਤਿੰਨ ਬਾਣੀਆਂ ਹੀ ਕਰਤੀਆਂ ਪੰਜ ਦੀਆਂ। ਇਹ ਗੱਲ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਠੀਕ ਹੈ, ਤੂੰ ਪੰਜੇ ਵੇਲੇ ਪੰਜ ਨਿਵਾਜਾਂ ਪੜ੍ਹਦਾ ਅਤੇ ਪੰਜ ਨਿਵਾਜਾਂ ਦੇ ਉੱਤੇ ਪੰਜ ਵੇਲਿਆਂ ਦੇ ਨਾਮ ਵੀ ਵੱਖੋ ਵੱਖਰੇ ਪੰਜ ਨੇ, ਲੇਕਿਨ ਜਿੰਨਾ ਚਿਰ ਅੰਤਰੀ ਨਿਵਾਜਾਂ ਨਾ ਪੜ੍ਹੀਆਂ ਜਾਣ ਉਨ੍ਹਾਂ ਚਿਰ ਬਾਹਰਲੀਆਂ ਨਿਵਾਜਾਂ ਪੜ੍ਹਨ ਦਾ ਕੋਈ ਫਾਇਦਾ ਨਹੀਂ। ਹੁਣ ਤੂੰ ਪੰਜ ਅੰਤਰੀ ਨਿਵਾਜਾਂ ਸੁਣ ਕਿਹੜੀਆਂ ਹੁੰਦੀਆਂ ਨੇ? ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ। ਪਹਿਲੀ ਨਿਵਾਜ ਦਾ ਪੜ੍ਹਨਾ ਕਿਹੜਾ? ਜਿਹੜਾ ਸੱਚ ਬੋਲਣਾ, ਉਹ ਤਾਂ ਤੂੰ ਪੜ੍ਹਦਾ ਨਿਵਾਜ, ਪਰ ਸੱਚ ਬੋਲਿਆ ਕਰ। ਦੂਜੀ ਨਿਵਾਜ ਦਾ ਪੜ੍ਹਨਾ ਜਿਹੜਾ ਹੱਕ ਹਲਾਲ ਦੀ ਕਮਾਈ ਖਾਇਆ ਕਰ। ਤੀਜੀ ਨਿਵਾਜ ਦਾ ਪੜ੍ਹਨਾ ਕਿਹੜਾ? ਜਿਹੜਾ ਖੁਦਾ ਪਾਸੋਂ ਸਾਰਿਆਂ ਦੀ ਖੈਰ ਮੰਗਣੀ, ਸੁੱਖ ਮੰਗਣੀ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣਾ। ਧੰਨ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਪੀਰਾਨ ਪੀਰ ਹਨ, ਸਾਡੇ ਲਈ ਸਾਡੇ ਸਤਿਗੁਰੂ ਹਨ, ਸਭ ਤੋਂ ਵੱਡੇ ਰੱਬ ਰੂਪ ਸਾਰਿਆਂ ਲਈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਬਹੁਤ ਸਤਿਕਾਰ ਕਰਦੇ ਨੇ। ਜਿੱਥੇ ਜਿੱਥੇ ਵੀ ਸੱਚੇ ਮੁਸਲਮਾਨ ਬੈਠੇ ਨੇ, ਚਾਹੇ ਉਹ ਮੱਕੇ 'ਚ ਬੈਠੇ ਨੇ, ਚਾਹੇ ਉਹ ਬਹੁਤ ਸਾਰੇ ਦੇਖਿਆ ਜਿੱਥੇ ਗੁਰੂ ਸਾਹਿਬ ਨੇ ਖੇਤੀ ਹਰੀ ਕੀਤੀ, ਉਸ ਇਲਾਕੇ ਵਿੱਚ ਪੰਜਾਬ ਸਾਹਿਬ ਦੇ ਇਲਾਕੇ ਵਿੱਚ ਹੁਣ ਵੀ ਸਾਰੇ ਸੱਚੇ ਮੁਸਲਮਾਨ ਪਠਾਣ ਜਿਹੜੇ ਨੇ ਗੁਰੂ ਨਾਨਕ ਸਾਹਿਬ ਦਾ ਬਹੁਤ ਅਦਬ ਅਦਾਬ ਕਾਇਮ ਕਰਦੇ ਨੇ। ਔਰ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਤੇਰੇ ਭਾਣੇ ਸਰਬੱਤ ਦਾ ਭਲਾ ਮੰਗ। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਨਾਏ। ਚੌਥੀ ਨਿਵਾਜ ਦਾ ਪੜ੍ਹਨਾ ਕਿਹੜਾ? ਕਿ ਮਨ ਦੀ ਨੀਅਤ ਸਾਫ ਰੱਖ, ਮਨ ਅਤੇ ਬੁੱਧੀ ਸਾਫ ਰੱਖਣੀ, ਇਹ ਚੌਥੀ ਨਿਵਾਜ ਹੈ। ਪੰਜਵੀਂ ਨਿਵਾਜ ਦਾ ਪੜ੍ਹਨਾ ਕਿਹੜਾ? ਜਿਹੜੀ ਵਾਹਿਗੁਰੂ ਦੀ ਸਿਫਤ ਸੁਣਾਏ ਤੂੰ ਪਾਪ ਪਛਾਣਨੀ ਹੈ, ਸਿਫਤ ਕਰਨਾ ਪਛਾਣਨੀ, ਉਹ ਕਰ। ਕਰਨੀ ਕਲਮਾ ਆਖ ਕਹਿ ਤਾਂ ਮੁਸਲਮਾਨ ਸਦਾਏ। ਸਭ ਤੋਂ ਪਹਿਲਾਂ ਇਸ ਕਾਮ ਕਰਮਾਂ ਦੀ ਕਰਨੀ ਰੂਪੀ ਕਲਮੇ ਨੂੰ ਆਖਣਾ ਕਰੇ, ਤਾਂ ਫਿਰ ਆਪਣੇ ਆਪ ਨੂੰ ਮੁਸਲਮਾਨ ਸਦਵਾਵੇ ਅਖਵਾਵੇ। ਨਾਨਕ ਜੇਤੇ ਕੂੜਿਆਰ, ਕੂੜੈ ਕੂੜੀ ਪਾਏ। ਮਹਾਰਾਜ ਕਥਨ ਕਰਦੇ ਹੋਰ ਜਿੰਨੇ ਵੀ ਝੂਠੇ ਪੁਰਸ਼ ਨੇ ਉਹਨਾਂ ਝੂਠਿਆਂ ਦੀ ਝੂਠੀ ਹੀ ਇੱਜ਼ਤ ਹੁੰਦੀ, ਉਹ ਹਮੇਸ਼ਾ ਹੀ ਇੱਜ਼ਤਾਂ ਬਣਾਉਣ 'ਤੇ ਲੱਗੇ ਰਹਿੰਦੇ, ਪਰ ਇੱਜ਼ਤ ਉਹਨਾਂ ਦੀ ਸਕਿੰਟ 'ਚ ਆਹ ਜਾਂਦੀ, ਨਿਕਲ ਕੇ ਖਤਮ ਹੀ ਹੋ ਜਾਂਦੀ ਹੈ। ਪੌੜੀ ਇੱਕ ਰਤਨ ਪਦਾਰਥ ਬਣਜ ਦੇ, ਇੱਕ ਕੱਚਾ ਦੇਵਾ ਪਾਰਾ। ਹੁਣ ਗੁਰੂ ਨਾਨਕ ਦੇਵ ਜੀ ਪੌੜੀ ਰਾਹੀਂ ਸਾਂਝਾ ਉਪਦੇਸ਼ ਕਰਦੇ ਸਾਰੇ ਸੰਸਾਰ ਨੂੰ, ਭਗਤਾਂ ਨੂੰ, ਮਨੁੱਖਾਂ ਨੂੰ। ਇੱਕ ਮਨੁੱਖ ਉਹਨੇ ਜੇ ਪ੍ਰਤੱਖ ਰਤਨ ਪਦਾਰਥਾਂ ਨੂੰ ਖਰੀਦਦੇ ਨੇ, ਇੱਕ ਗੁਰਮੁਖ ਪੁਰਸ਼ ਜਿਹੜੇ ਰਤਨ ਵਿਰਾਗ ਆਦਿਕ ਸ਼ੁਭ ਗੁਣਾ ਰੂਪੀ ਪਦਾਰਥਾਂ ਨੂੰ ਖਰੀਦਦੇ ਨੇ, ਇੱਕ ਆਦਮੀ ਪ੍ਰਤੱਖ ਕੱਚ ਦਾ ਵਪਾਰ ਕਰਦੇ ਨੇ, ਕੱਚੇ ਪਦਾਰਥਾਂ ਦੇ ਵਪਾਰ ਨੂੰ ਕਰਦੇ ਨੇ। ਸਤਿਗੁਰ ਤੁੱਠੈ ਪਾਈਆਂ ਅੰਦਰ ਰਤਨ ਭੰਡਾਰਾ। ਪਰ ਸਤਿਗੁਰੂ ਕਹਿੰਦੇ ਜੇ ਸਤਿਗੁਰੂ ਜੀ ਪ੍ਰਸੰਨ ਹੋਣ, ਪ੍ਰਸੰਨ ਹੋਣ ਦੇ ਨਾਲ ਫਿਰ ਅੰਦਰ ਅੰਤਹਿਕਰਨ ਵਿੱਚੋਂ ਰਤਨ ਹੁੰਦਾ ਵਿਰਾਗ ਆਦਿਕ ਸ਼ੁਭ ਗੁਣਾਂ ਦੇ ਭੰਡਾਰੇ, ਪਾਈਆਂ ਤੋਂ ਹੁੰਦਾ ਭਾਵ ਪਾਇਆ ਜਾਂਦਾ। ਸਤਿਗੁਰ ਤੁੱਠੈ ਪਾਈਆ ਨਾਨਕ ਸੱਚਾ ਨਾਮ। ਵਿਣ ਗੁਰ ਕਿਨੈ ਨਾ ਲੱਧਿਆ, ਅੰਧੇ ਭੌਂਕ ਮੂਏ ਕੂੜਿਆਰਾ। ਪੂਰਨ ਗੁਰਾਂ ਤੋਂ ਬਿਨਾਂ ਉਹ ਭੰਡਾਰਾ ਕਿਸੇ ਨੂੰ ਲੱਭਿਆ ਨਹੀਂ। ਅੰਨੇ ਅਗਿਆਨੀ ਜੀਵ ਕੂੜੇ ਪਦਾਰਥਾਂ ਵਿੱਚ ਭੌਂਕ ਭੌਂਕ ਕੇ ਮਰ ਗਏ ਨੇ। ਸਤਿਗੁਰੂ ਕਹਿੰਦੇ ਅੰਧੇ ਭੌਂਕ ਮੂਏ ਕੂੜਿਆਰਾ, ਭੌਂਕ ਕੇ ਕੂਕਰ ਦੀ ਤਰ੍ਹਾਂ ਮਰ ਗਏ ਨੇ, ਪਰ ਉਹਨਾਂ ਨੂੰ ਉਹ ਭੰਡਾਰਾ ਮਿਲਿਆ ਨਹੀਂ ਕਿਸੇ ਨੂੰ। ਮਨਮੁਖ ਦੂਜੈ ਪਚ ਮੂਏ ਨਾ ਬੂਝੈ ਵਿਚਾਰਾ। ਮਨਮੁਖ ਬੰਦੇ ਜਿਹੜੇ ਦਵੈਸ਼ ਭਾਚ ਪਚ ਪਚ ਕੇ ਖਰਾਬ ਹੋ ਕੇ ਮਰ ਗਏ, ਪਰਮੇਸ਼ੁਰ ਦੇ ਵਿਚਾਰ ਨੂੰ ਨਹੀਂ ਬੁੱਝਦੇ ਉਹ ਕਿ ਪਰਮੇਸ਼ੁਰ ਦਾ ਕੀ ਹੁਕਮ ਹੈ, ਬਾਣੀ ਦਾ ਕੀ ਹੁਕਮ ਹੈ, ਬਾਣੀ ਵਿੱਚ ਕੀ ਲਿਖਿਆ ਹੋਇਆ, ਉਹ ਗੱਲ ਨੂੰ ਤਾਂ ਸਮਝਦੇ ਨਹੀਂ ਨਾ। ਇੱਕ ਸਬਾਜੋਂ ਦੂਜਾ ਕੋ ਨਹੀਂ, ਕਿਸ ਅੱਗੇ ਕਰਹਿ ਪੁਕਾਰਾ। ਇੱਕ ਪਰਮਾਤਮਾ ਤੋਂ ਬਿਨਾਂ ਦੂਜਾ ਹੋਰ ਕੋਈ ਸੁੱਖ ਦਾ ਥਾਂ ਨਹੀਂ ਹੈ, ਤਾਂ ਤੇ ਇਹ ਜੀਵ ਕਿਹਦੇ ਅੱਗੇ ਜਾ ਕੇ ਪੁਕਾਰ ਕਰਨ। ਇੱਕ ਨਿਰਧਨ ਸਦਾ ਭੌਂਕਦੇ, ਇੱਕ ਨਾ ਭਰੇ ਤੁਜਾਰਾ। ਇੱਕ ਬੰਦੇ ਕੰਗਾਲ ਪੁਰਸ਼ ਮਾਇਆ ਵਾਸਤੇ ਸਦਾ ਹੀ ਭੌਂਕਦੇ ਫਿਰਦੇ ਰਹਿੰਦੇ ਨੇ, ਕੂੜ ਬੋਲਦੇ ਨੇ, ਗਲਤ ਬੋਲਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਮਾੜੀਆਂ ਗੱਲਾਂ ਕਰਦੇ ਨੇ। ਅਤੇ ਇੱਕ ਨਾ ਸ਼ਾਹੂਕਾਰਾਂ ਦੇ ਤਜਾਰਾ ਹੁੰਦੇ ਸੰਦੂਕ ਖਜ਼ਾਨੇ ਭਰੇ ਪਏ ਨੇ, ਇੱਕ ਮਾਇਆ ਲਈ ਭੌਂਕਦੇ ਫਿਰਦੇ ਨੇ। ਕਹਿੰਦੇ ਥਾਂ ਥਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਡਰਾਮੇ ਰਚਦੇ ਨੇ, ਤਰ੍ਹਾਂ ਤਰ੍ਹਾਂ ਦੇ ਝੂਠ ਬੋਲਦੇ ਨੇ।
ਵਿਣ ਨਾਵੈ ਹੋਰ ਧਨ ਨਾਹੀ ਹੋਰ ਵਿਖਿਆ ਸਭ ਸਾਰਾ। ਪਰਮੇਸ਼ੁਰ ਨਾਮ ਤੋਂ ਬਿਨਾਂ ਜਾਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਦੁਨਿਆਵੀ ਧਨ ਇਹਦੇ ਨਾਲ ਨਹੀਂ ਜਾਂਦਾ। ਹੋਰ ਵਿਖਿਆ ਮਾਇਆ ਰੂਪੀ ਧਨ ਸਾਰਾ ਸਵਾਹ ਹੋ ਜਾਂਦਾ। ਨਾਨਕ ਆਪ ਕਰਾਏ ਕਰੇ ਆਪ ਹੁਕਮ ਸਵਾਰਨ ਹਾਰਾ। ਸਤਿਗੁਰੂ ਕਥਨ ਕਰਦੇ ਹੋ ਪਰਮੇਸ਼ੁਰ ਆਪ ਹੀ ਉਤਪੰਨ ਕਰਦਾ ਜੀਵਾਂ ਨੂੰ, ਆਪ ਹੀ ਜੀਵਾਂ ਕੋਲੋਂ ਕਰਮ ਕਰਾਉਂਦਾ, ਫਿਰ ਆਪ ਹੀ ਹੁਕਮ ਮਨਵਾ ਕੇ ਗੁਰਮੁਖਾਂ ਦੇ ਸਵਾਰਨ ਵਾਲਾ ਬਣਦਾ।